पर्स इन पर्स लेके जाना रुक आ ले जा पर्स लेके ओह माय गॉड देखो कितनी आप बोलो बेटा रस्सी को ਅਸੀਂ ਆਏ ਮਾਰਕੀਟ ਤੋਂ ਉਧਰ ਅੰਜੂ ਆਣ ਲੱਗੀ ਗੱਡੀ ਲੈ ਕੇ ਮੰਮੀ ਨੂੰ ਤੁਰਨੇ ਸੀ ਹੁੰਦਾ ਗੱਡੀ ਚੱਲੇ ਆ ਆਣੇ ਵਾਲੀ ਆ ਦੇਖ ਲਓ ਇੱਥੇ ਦੇ ਤੁਸੀਂ ਬੈਠੋ ਤੁਸੀਂ ਇੱਧਰ ਬੈਠ ਜਾਓ ਮੈਂ ਉੱਧਰ ਬੈਠੀ ਹਾਂ ਅੱਛਾ ਗਰਮੀ ਆ ਗਰਮੀ ਹੋਣੀ ਆ ਅੱਛਾ इतना तो गर्मी बहुत होती है बहुत ज्यादा अगले हफ्ते की तरह हूँ तेरा क्या होगा कल ये नाले ठंड ठंड कर दी मैं जो गरियां दिखा दे हेलमेट नहीं जरूरी है साइकिल नहीं साइकिल तो कभी नहीं बंद
ਲਏ ਅਸੀਂ। ਅੱਛਾ ਆ ਦੇਖ ਆਲ ਇਨ ਵਨ ਹੋ ਗਿਆ ਇਟਲੀ ਦੇ ਹਨਾ। ਇੰਡੀਆ ਵੀ ਘੁਮਾਤਾ, ਇੰਡੀਆ ਦੀ ਵੀ ਯਾਦ ਹੁਣ ਹੋ ਗਈ।